बेद लोक सुनियो सब दर्शन पायो संगत पारे उतारन को गुरु नानक साहिब पंथ चलायो वाहे गुरु गुर नानक साहिब तार के मूरत है जग आयो मैं गरीब सच टेक तू मेरे सत गुर पूरे देख तुम्हारा दर्शन मेरा मन तीरे समरथ गुरु सिर हाथ धरयो गुर कीनी कृपा हर नाम दियो जिस देख चरन अगन हरयो निस बासुर एक समान ध्यान सो नाम सुनै सुत भान डरयो पन दास सुआस जगत्र गुरु की पारस भेट परस करयो रामदास गुरु हर सत कियो समरथ गुरु सिर हथ धरयो गुरु बचन पालयो नहीं सिंह मन को नहीं मार गुर बचन सिंह की बेनती लाज तोहे निरंकार कहां बुद्ध प्रभ तुच्छ हमारी बरन सकै महिमा जो तिहारी हम ना सकत कर सिफत तुम्हारी आप ले हो तुम कथा सुधारी हम ना सकत कर सिफत तुम्हारी आप ले हो तुम कथा सुधारी सतनाम श्री वाहेगुरु साहिब जी जैत श्री महला नावा एक ओंकार सतगुर प्रसाद भूल्यो मन माया उर जायो जो जो कर्म कियो लालच लग तह तह आप बंधायो वाहिगुरु जी का खालसा वाहिगुरु जी की फतेह तन तन जागदी जोत चवर तख्त छत्र सिंघासन दे मालिक गरीब निवाज धन साहिब श्री गुरु ग्रंथ साहिब जी महाराज महाराजियां दी बेअंत कृपालता दे सदका आप सरबत संगतां दिन दे चौथे पैर दे दीवाना विच सज बैठे हो धन धन जागदी जोत साहिब श्री गुरु तेग बहादुर साहिब जी महाराज महाराजियां दी अमृत गुरबाणी दी लड़ीवार कथा जो हजूर ने कृपा दे सदका आरंभ करवाई है साध संगत जी जिस तरह आप जिया ने कल श्रवण कीता सी धन श्री गुरु तेग बहादुर साहिब जी महाराज महाराज जी पटना साहिब जिया की धरती नूं भाग ला रहे हैं हजूर ने उथे जिस तरह जेठ मल जिया के घर विच सब तो पहला हजूर ने जिस तरह पड़ा पाया हजूर ने सेठ जेठ मल नूं बेअंत खुशियां बख्शियां इन्नियां संगतां हजूर दे दर्शन वास्ते एकत्र होईयां कि साध संगत जी गलियां विच खड़न नूं थां ना रिहा फिर संगतां ने एक साध संगत जी गुरसिख ने हवेली हजूर नूं भेट कीती जिस विच हजूर ने हुण निवास कीता है ते अज तख्त श्री हरिमंदर साहिब जो पटना साहिब विखे है वह साध संगत जी उस जगह ते धन श्री गुरु तेग बहादुर साहिब जी महाराज उस विच सज बैठे हन एक गुरसिख ने विच हथ जोड़ के अरदास कीती है हजूर साडा गुरबाणी विच मन क्यों नहीं रगदा हजूर साडे आप जिया दे चरना कमला नाल क्यों नहीं प्रेम लगदा ता उस समय जैत सरी राग विच हजूर ने जिस तरह गुरसिखां ते कृपा कीती सी आओ साध संगत जी
परथाए साखी महापुरश बोल दे साझी सगल जहाने जिस समय साध संग जी हजूर का कोई भी उपदेश होवे उपदेश एक नूं हुंदा है पर सरबत संगतां दे कल्याण वास्ते हुंदा है सब वास्ते सांझा हुंदा है। अपने सुरते श्री पटना साहिब जिया की धरती ते लै चलीए आपां भी हजूर अगे अरदास करिए हजूर गुरबाणी भी पढ़ी दी है महाराज पर साडा मन क्यों नहीं लगता आप जिया दे नाम दे विच तां जिस तरह हजूर उत्तर देंदे हन दोनों हाथ जोड़ के सच्चे सतगुरां नूं सीस झुकाउंदे होए आखो जी सतनाम श्री वाहे गुरु साहेब जी फिर आखो जी सतनाम श्री वाहे गुरु साहेब जी जैत श्री महला नावा जैत श्री राग विच महला नावा तन तन जागदी जोत साहिब श्री गुरु तेग बहादुर साहिब जी महाराज मेरा दे घर विच आए हन अमृत गुरबाणी दी हजूर बरखा करन लगे हन एक ओंकार सतगुर प्रसाद एक ओंकार जो परमात्मा एक है सतगुर सतगुरां दी प्रसाद कृपा द्वारा प्राप्त हुंदा है भूलियो मन माया उर जायो महाराज जी फरमाउंदे हन कि इस बंदे दा इस जीव दा मन गुरबाणी विच इस करके नहीं लगदा नाम विच इस करके नहीं लगदा क्योंकि माया विच उलझ गया है। जो जो कर्म कियो लालच लग ए जो जो भी कर्म करदा है भाव जिन्ने भी कर्म करदा है लालच वस हो के ए जीव करदा है। तह तह आप बंधायो तेह तेह आप बंधायो ओना ओना जगावां ते भाव जिस तरह साध संगत जी हथ घड़ियां पै जांदियां हन बन्निया जांदा है जिस तरह साध संगत जी एह माया जित हर विसरै मोह उपजै भाव दूजा लाया गुरु अमरदास साहिब जी महाराज जी फरमाउंदे हन ए माया है जिंदे करके अकाल पुरख वाहिगुरु नूं ए बंदा भुल जांदा है कहिंदा है कौन है अकाल पुरख वाहिगुरु जे मेरे हथ ना हुंदे ता मेरे कोले सारे पदार्थ किवें आउणे सी भाव अपने आप नूं ही सब कुछ करता समझदा है अते जित हर विसरै मोह उपजै ते पुत्रां धियां दा इहनूं मोह उपजदा है अपने घर दा भी मोह उपजदा है भाव दूजा लाया दूजे भाव विच इह बन्निया जांदा है। इसे तरह साध संगत जी जिस तरह धन श्री गुरु रामदास साहिब जी महाराज फरमाउंदे हन अंतर जोर होमै तन माया भाव इस बंदे दे अंदर होमे दा जोर है कहिंदा है जो भी करदा हां मैं करदा हां अते जो ए तन है साध संगत जी माया तो भाव ओ हुंदा है जे सिंपल शब्दां विच समझिया जावे जो भी वस्तु जो सानू अकाल पुरख वाहिगुरु तो दूर करदी है भाव किस तरह दी भी उसनू माया कहा जांदा है। ये तन भी साध संगत जी एक तरह दी माया है अते हजूर कहिंदे हन कूड़ी आवै जावे भाव जो मनुख दे तन विच होमे है हजूर कहिंदे हन चाहे ओह काल पुरख वाहिगुरु श्री गुरु ग्रंथ साहिब जी महाराज जिया दे अगे मथा भी टेकदे हन कई साध संगत जी पा हजूर कहिंदे हन सब दिखावे दे हन क्योंकि नाती धोती संभही सुती आए नचिंद फरीदा रही सो बेड़ी हिंग दी गई कथूरी गंध जिस तरह भगत फरीद जी कहिंदे हन कि आके हजूर दा उपदेश सुनदा भी है बंदा कई वार साध संगत जी मानदा भी है ते निध्यासन भी करदा है। इस तरह भगत फरीद जी कहिंदे हन जिस तरह एक इस्त्री सी उसने चंगी तरह नहा धो के भाव शिंगार भी कीता है उस तो उपरंत कस्तूरी भाव चंगा अतर फलेल सेंट आदिक भी लाया है जे पास एक हिंग दी पुड़ी रख ली साध संगत जी ओ बदबूदार पुड़ी हुंदी है ता भगत फरीद जी कहिंदे हन सब कुछ लाया होया व्यर्थ है। इसे तरह नौन धोन तो भाव आके हजूर दा शब्द सुनिया भी इसे तरह सिंगार तो भाव मन लिया इसे तरह अतर फलेल निध्यासन भी कर लिया पर जे विच होमे रह गई कि होमे तो भाव कि ये सारे कर्म मैं कर रहा हाँ ता साध संगत जी सारा कुछ कीता होया निसफल
जिस तरह बंदा अपने आप नूं समझ लैंदा है, मैं बड़ा सतसंगी हाँ, मैं बहुत पाठ करदा हाँ। ऐसे भी साध संगत जी जीव मिले होणगे। साध संगत जी, महाराज जी कहिंदे हन कि ये सब होमे दा अंदर जोर है, ਤਾਂ ਕੀਤੇ ਹੋਏ ਸਾਰੇ ਸਾਧਨ ਨਿਸਫਲ ਜਾਂਦੇ ਹਨ। ਰਹਾਓ ਅਤੇ ਸਾਧ ਸੰਗਤ ਜੀ, ਜੋ ਜੋ ਕਰਮ ਕੀਓ ਲਾਲਚ ਲੱਗ, ਤਿਹ ਤਿਹ ਆਪ ਬੰਧਾਇਓ। ਇਹ ਸਾਧ ਸੰਗਤ ਜੀ, ਕਈ ਵਾਰਾਂ ਆਪਾਂ ਕਥਾ ਕੀਰਤਨ ਸੁਣਨ ਵਾਸਤੇ ਬੈਠੇ ਵੀ ਹੁੰਦੇ ਹਾਂ, ਪਰ ਪਤਾ ਹੀ ਨਹੀਂ ਲੱਗਦਾ ਕਿ ਕੀਰਤਨ ਵਿੱਚ ਕੀ ਬਾਬਾ ਜੀ ਸੁਣਾ ਗਏ ਹਨ, ਕਥਾ ਦੇ ਵਿੱਚ ਕੀ ਚੱਲ ਰਿਹਾ ਸੀ। ਬੈਠੇ ਹੋਏ ਵੀ ਸਾਧ ਸੰਗਤ ਜੀ ਆਲਸ ਪੈਂਦਾ ਹੈ। ਕਈ ਤਾਂ ਸਾਧ ਸੰਗਤ ਜੀ ਇੱਥੋਂ ਤਿਕਰ ਹਜ਼ੂਰ ਭਲਾ ਛੱਡਦੇ ਹਨ, ਪਤਾ ਹੀ ਨਹੀਂ ਲੱਗਦੇ ਕਿ ਇਹ ਕਿਹੜੀ ਫ੍ਰੈਂਚ ਬੋਲ ਰਹੇ ਨੇ ਕਿਤੇ। ਇਹ ਮਹਾਰਾਜ ਜੀ ਕਹਿੰਦੇ ਹਨ, ਕੂੜੀ ਆਵੇ ਜਾਏ, ਭਾਵ ਉਹਨਾਂ ਦਾ ਦਰਬਾਰ ਵਿੱਚ ਆਇਆ ਵੀ, ਭਾਵ ਫਜ਼ੂਲ ਹੈ ਦਿਖਾਵੇ ਦਾ ਹੀ ਹੈ। ਸਮਝ ਨਾ ਪਰੀ ਬਿਖੈ ਰਸ ਰਚਿਓ। ਮਹਾਰਾਜ ਜੀ ਕਹਿੰਦੇ ਹਨ, ਬੰਦੇ ਦਾ ਨਾਮ ਤਾਂ ਨਹੀਂ ਲੱਗਦਾ, ਮਨ ਨਾਮ ਵਿੱਚ ਤਾਂ ਨਹੀਂ ਲੱਗਦਾ, ਕਿਉਂਕਿ ਇਹਨੂੰ ਸਮਝ ਹੀ ਨਹੀਂ ਪੈਂਦੀ ਕਿ ਹਜ਼ੂਰ ਕੀ ਕਹਿ ਰਹੇ ਹਨ, ਜਾਂ ਫਿਰ ਇਹ ਸਮਝਣਾ ਹੀ ਨਹੀਂ ਚਾਹੁੰਦਾ। ਵਿਖੇ ਰਸ ਰਚਿਓ, ਕਿਉਂਕਿ ਵਿਸ਼ਿਆਂ ਦੇ ਰਸ ਵਿੱਚ ਇਹ ਰਚ ਗਿਆ ਹੈ। ਸਾਧ ਸੰਗਤ ਜੀ, ਜਿਸ ਤਰ੍ਹਾਂ ਇੱਕ ਬੱਚਾ ਹੁੰਦਾ ਹੈ, ਜੇ ਚਿੱਕੜ ਵਿੱਚ ਡਿੱਗ ਪਏ, ਉੱਠ ਕੇ ਆਪਣੇ ਕੱਪੜੇ ਸਾਫ਼ ਕਰਕੇ ਫਿਰ ਦੌੜਦਾ ਹੈ, ਪਰ ਸਾਧ ਸੰਗਤ ਜੀ ਬੰਦੇ ਦੀ ਹਾਲਤ ਐਸੀ ਹੈ, ਚਿੱਕੜ ਵਿੱਚ ਡਿੱਗਦਾ ਹੈ ਪਰ ਫਿਰ ਉਸੇ ਵਿੱਚ ਹੀ ਲੇਟੀ ਜਾਂਦਾ ਹੈ, ਕਹਿੰਦਾ ਹੈ ਸਾਫ਼ ਨਹੀਂ ਕਰਨੇ ਮੈਂ। ਮਹਾਰਾਜ ਜੀਆਂ ਦਾ ਉਪਦੇਸ਼ ਸਾਧ ਸੰਗਤ ਜੀ ਸੰਸਾਰ ਦੀ ਹਾਲਤ ਦਿਖਾਉਂਦਾ ਹੈ ਕਿ ਆਹ ਮਾੜੇ ਕਰਮ ਨਾ ਕਰਿਆ ਕਰ, ਇਹ ਸੁਣਨਾ ਹੀ ਨਹੀਂ ਚਾਹੁੰਦਾ। ਮਹਾਰਾਜ ਜੀ ਕਹਿੰਦੇ ਹਨ, ਸਮਝ ਨਾ ਪਰੀ ਬਿਖੈ ਰਸ ਰਚਿਓ। ਜਸ ਹਰ ਕੋ ਬਿਸਰਾਇਓ। ਜਸ ਹਰ ਕੋ ਬਿਸਰਾਇਓ, ਜਿਸ ਤਰ੍ਹਾਂ ਬਚਨ ਆਉਂਦੇ ਹਨ, ਸਤਿਗੁਰ ਕਾ ਫਰਮਾਇਆ ਮਨ ਨਾ ਸਕੀ। ਜੋ ਕਾਲ ਪੁਰਖ ਵਾਹਿਗੁਰੂ ਨੇ ਫਰਮਾਇਆ ਹੈ, ਉਹ ਇਹ ਮੰਨ ਨਹੀਂ ਸਕਿਆ, ਜੀਵ ਦੁੱਤਰ ਤਰਿਆ ਨਾ ਜਾਏ। ਮਹਾਰਾਜ ਜੀ ਕਹਿੰਦੇ ਹਨ, ਜੇ ਦੁੱਤਰ ਸੰਸਾਰ ਹੈ ਫਿਰ ਤਰਿਆ ਨਹੀਂ ਜਾਏਗਾ। ਜਿਵੇਂ ਬੰਦਾ ਕਹਿੰਦਾ ਹੈ, ਮੈਨੂੰ ਬਹੁਤ ਕੁਝ ਪਤਾ ਹੈ, ਮੈਨੂੰ ਤਾਂ ਕਈ ਨਾ ਸਾਧ ਸੰਗਤ ਜੀ ਐਸਾ ਪ੍ਰਤੀਤ ਬੰਦਾ ਕਹਿੰਦਾ ਹੁੰਦਾ ਹੈ, ਜਿਵੇਂ ਸਤਿਗੁਰੂ ਤੋਂ ਵੀ ਇਹਨੂੰ ਜ਼ਿਆਦਾ ਪਤਾ ਹੈ। ਮਹਾਰਾਜ ਜੀ ਸਾਧ ਸੰਗਤ ਜੀ ਜੋ ਉਪਦੇਸ਼ ਦਿੰਦੇ ਹਨ, ਪ੍ਰੇਮ ਵਾਲੇ ਗੁਰਸਿੱਖ, ਪਹਿਲਾਂ ਸਾਧ ਸੰਗਤ ਜੀ ਜੇ ਨਾ ਵੀ ਸਮਝ ਆਵੇ, ਕਹਿੰਦੇ ਹਨ ਹੱਥ ਜੋੜ ਕੇ, ਮਹਾਰਾਜ ਜੋ ਤੁਸੀਂ ਫਰਮਾਉਂਦੇ ਹੋ ਉਹ ਸੱਤ ਹੈ, ਪਰ ਹਜ਼ੂਰ ਮੇਰੀ ਸਮਝ ਵਿੱਚ ਨਹੀਂ ਪੈਂਦਾ, ਆਪ ਕਿਰਪਾ ਕਰੋ, ਹਜ਼ੂਰ ਸਾਨੂੰ ਵੀ ਆਪ ਜੀਆਂ ਦਾ ਉਪਦੇਸ਼ ਸਮਝ ਆ ਜਾਵੇ। ਮਹਾਰਾਜ ਜੀ, ਕਿਉਂਕਿ ਸਾਧ ਸੰਗਤ ਜੀ ਪਹਿਲਾਂ ਤਾਂ ਬੰਦੇ ਨੂੰ ਸ਼ੰਕਾ ਫੁਰਦਾ ਹੈ, ਜਿਸ ਤਰ੍ਹਾਂ ਇਹ ਕਿਵੇਂ ਹੋ ਸਕਦਾ ਹੈ। ਜੇ ਸ਼ੰਕਾ ਨਾ ਫੁਰੇ ਫਿਰ ਬੰਦਾ ਅਸਮਰਥਾ ਦਿਖਾਉਂਦਾ ਹੈ ਕਿ ਇੰਨੀ ਅੰਮ੍ਰਿਤ ਵੇਲੇ ਕਿੱਥੇ ਉੱਠਿਆ ਜਾਂਦਾ ਹੈ, ਕੌਣ ਉੱਠ ਸਕੇਗਾ। ਸਾਧ ਸੰਗਤ ਜੀ, ਇਹ ਸਤਿਗੁਰੂ ਦਾ ਉਪਦੇਸ਼ ਹੈ ਕਿ ਸਤਿਗੁਰ ਕਾ ਫਰਮਾਇਆ ਮੰਨ ਨਾ ਸਕੀ। ਮਹਾਰਾਜ ਜੀ ਕਹਿੰਦੇ ਹਨ, ਜੇ ਕਾਲ ਪੁਰਖ ਵਾਹਿਗੁਰੂ ਦਾ ਫਰਮਾਇਆ ਤੂੰ ਨਹੀਂ ਮੰਨ ਸਕੇਗਾ, ਤਾਂ ਦੁੱਤਰ ਤਰਿਆ ਨਾ ਜਾਏ, ਇਹ ਸੰਸਾਰ ਨਹੀਂ ਤਰਿਆ ਜਾਵੇਗਾ ਤੇ ਨਾਮ ਵਿੱਚ ਮਨ ਨਹੀਂ ਲੱਗੇਗਾ। ਸੰਗ ਸਵਾਮੀ ਸੋ ਜਾਣਿਓ ਨਾਹਨ। ਜੋ ਸੰਗ ਸਵਾਮੀ ਸੀ, ਜੋ ਕਾਲ ਪੁਰਖ ਵਾਹਿਗੁਰੂ ਤੇਰੇ ਨਾਲ ਸਦਾ ਵਸਦਾ ਹੈ, ਉਸ ਨੂੰ ਤੂੰ ਜਾਣਿਆ ਨਹੀਂ। ਕਿਉਂਕਿ ਸਾਧ ਸੰਗਤ ਜੀ ਜਿਸ ਤਰ੍ਹਾਂ ਬਚਨ ਆਉਂਦੇ ਹਨ, ਨਦਰ ਕਰੇ ਜਿਸ ਆਪਣੀ ਸੋ ਚੱਲੈ ਸਤਿਗੁਰ ਭਾਏ, ਸਤਿਗੁਰ ਕਾ ਦਰਸ਼ਨ ਸਫਲ ਹੈ, ਜੋ ਇੱਛਾ ਸੋ ਫਲ ਪਾਏ। ਜਿਸ ਤੇ ਜੋ ਖਾ ਸਾਧ ਸੰਗਤ ਜੀ, ਸੰਗ ਹੈ ਸਵਾਮੀ ਮਹਾਰਾਜ ਜੀਆਂ ਦਾ। ਸਾਧ ਸੰਗਤ ਜੀ, ਜੇ ਆਪਾਂ ਭਾਏ ਭਾਵ ਮਹਾਰਾਜ ਜੀਆਂ ਦੇ ਦੱਸੇ ਹੋਏ ਹੁਕਮ ਤੇ ਨਹੀਂ ਚੱਲਦੇ, ਤਾਂ ਸਾਧ ਸੰਗਤ ਜੀ ਨੁਕਸਾਨ ਤਾਂ ਸਹਿਣਾ ਪਵੇਗਾ ਹੀ ਫਿਰ, ਤੇ ਸਤਿਗੁਰਾਂ ਦੇ ਦਰਸ਼ਨ ਸਹਿਤ ਫਲਦੇ ਹਨ। ਜੋ ਵੀ ਕੋਈ ਮਨ ਵਿੱਚ ਇੱਛਾ ਕਰਦਾ ਹੈ, ਉਹ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਸੇਵਕ ਨੂੰ ਅਵਸ਼ ਬਰ ਅਵਸ਼ ਦਿੰਦੇ ਹਨ। ਇਸੇ ਤਰ੍ਹਾਂ ਸਾਧ ਸੰਗਤ ਜੀ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਸਤਿਗੁਰਾਂ ਨੂੰ ਤਾਂ ਸਾਰਾ ਸੰਸਾਰ ਹੀ ਦੇਖਦਾ ਹੈ, ਸਭ ਦਰਸ਼ਨ ਕਰਨ ਵਾਸਤੇ ਆਉਂਦੇ ਹਨ। ਡਿੱਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ, ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਕੱਲਿਆਂ ਡਿੱਠੇ ਮੁਕਤ ਨਹੀਂ ਹੁੰਦੀ, ਜਿੰਨਾ ਚਿਰ ਸ਼ਬਦ ਦੀ ਵਿਚਾਰ ਨਹੀਂ ਕਰਦਾ, ਆਪਣੇ ਮਨ ਤੇ ਸ਼ਬਦ ਨੂੰ ਨਹੀਂ ਢਾਲਦਾ।
क्योंकि साध संग जी हजूर दे दर्शन करने की हन, हजूर दे दर्शन करन तो भाव है हजूर दी गुरबाणी पढ़नी, महाराजियां दे गुरबाणी नाल प्रेम लाउणा, यही धन श्री गुरु ग्रंथ साहिब जी महाराजियां दे दर्शन हन। श्री गुरु गोबिंद सिंह साहिब जी महाराज जिस समय हथ जोड़ के गुरसिखां ने पुछिया सी नांदेड़ साहिब जिया दी धरती ते हजूर सानू कहिंदे लड़ ला चले हो, तां हजूर ने कहा सी आग्या भई अकाल की तभी चलायो पंथ, सब सिखण को हुक्म है गुरु मान्यो ग्रंथ, गुरु ग्रंथ जी मानिया प्रगट गुरां की देह। ए साध संगत जी धन श्री गुरु ग्रंथ साहिब जी महाराज प्रगट गुरां दी देही, ए जो साध संगत जी तख्त साहिबान ते हजूर आप साडे गरीबां दे विच सज बैठे हन, प्रगट गुरां की देह जो प्रभ को मिल बो चह। महाराज जी कहिंदे हन जिस दे हिरदे दे विच काल पुरख वाहिगुरु नूं मिलन दी चाहना है खोज शब्द मैं लेह। महाराज जी कहिंदे हन फिर शब्द विच खोज लिओ, क्योंकि शब्द विच ही साध संगत जी महाराज जी कहिंदे हन डिठे मुक्त ना हो वई जिचर शब्द ना करै विचार। कल्ले हजूर दे दर्शन भी साध संगत जी कलयुग दे समय दे विच फल दे सहत हन, पर जे हजूर दी गुरबाणी पढ़न लग जाइए ता ओंदे ता कहने ही परां दे हन। बन को जन को तायो, महाराज जी कहिंदे हन ए बंदा प्रतख श्री गुरु ग्रंथ साहिब जी महाराज संग स्वामी सो जान्यो नाहन। महाराज जी कहिंदे हन इहने नाल ही काल पुरख वाहिगुरु वसदा है पर इहने जान्या नहीं, हजूर सानू ता पता है तुसी नाल वसदे हो। हजूर कहिंदे हन जे पता हुंदा बंदिया तू पाप क्यों करदा, ठगियां क्यों करदा, पराया रूप क्यों देखदा, निंदा क्यों सुनदा ते इधर उधर क्यों जांदा। महाराज जी फिर दसो, हजूर कहिंदे हन संग स्वामी सो जान्यो नाहिन, जे जान्या हुंदा तां पाप ना करदा। बन खोजन को धाया, भाव ए बंदा जंगलां नूं खोजन वास्ते चले गया। रतन राम कट ही के पीतर, अते साध संगत जी रतन नाम कट ही के पीतर, हजूर ने इथे नाम नूं रतन दी न्याई कहा है। हीरे जवाहरात रतन, रतन तो भाव हुंदा है इन्नी कीमती चीज, रत नाम हुंदा है प्रीति दा ते ना मतलब नहीं, जिन्हों पा के होर कोई प्रीत ही ना रहे, इन्नी प्रीत जानी कि इन्नी कीमती चीज। महाराज जी कहिंदे हन रतन नाम कट ही के पीतर, इस बंदे दे अंदर ही वसदा सी। जिस समय पिछे उपदेश आ रहा सी काहे रे बन खोजन जाई, सर्ब निवासी सदा अलेपा तोही संग समाई, ਕੋਹਪ ਮੱਧ ਜਿਉਂ ਬਾਸਤ ਬਸਤ ਹੈ ਮੁਕਰ ਮਾਹੇ ਜੈਸੇ ਸਾਹੀ। ਹਜੂਰ ਕਿੱਦਾਂ ਸਾਡੇ ਵਿੱਚ ਕਾਲ ਪੁਰਖ ਵਾਹਿਗੁਰੂ ਵਸਦਾ ਹੈ ਸਾਨੂੰ ਤਾਂ ਦਿਖਦਾ ਨਹੀਂ। ਹਜੂਰ ਨੇ ਦੱਸਿਆ ਸੀ ਜਿਸ ਤਰ੍ਹਾਂ ਫੁੱਲਾਂ ਦੇ ਵਿੱਚ ਸੁਗੰਧੀ ਹੁੰਦੀ ਹੈ, ਜੇ ਬੰਦਾ ਕਵੇ ਕਿ ਮੈਨੂੰ ਤਾਂ ਸੁਗੰਧੀ ਦਿਖਦੀ ਨਹੀਂ, ਇਹ ਸਾਧ ਸੰਗਤ ਜੀ ਜਿਸ ਤਰ੍ਹਾਂ ਗਧੇ ਦੇ ਵਿੱਚ ਉਹਦੀਆਂ ਨਾਸਾਂ ਦੇ ਵਿੱਚ ਸਾਧ ਸੰਗਤ ਜੀ ਉਹ ਗੁਣ ਹੀ ਨਹੀਂ ਹੁੰਦਾ ਕਿ ਉਹ ਚੰਦਨ ਨੂੰ ਸੁੰਘ ਸਕੇ, ਕਿਉਂਕਿ ਜੇ ਗਧੇ ਨੂੰ ਚੰਦਨ ਲਾ ਦਿੱਤਾ ਜਾਵੇ ਜਾ ਕੇ ਸਵਾਹ ਵਿੱਚ ਲੇਟਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਅਕਾਲ ਪੁਰਖ ਵਾਹਿਗੁਰੂ ਜੀ ਜੋ ਸਦਾ ਸਾਡੇ ਨਾਲ ਹੁੰਦੇ ਹਨ, ਕਿਉਂਕਿ ਭਗਤ ਜਿਹੜੇ ਹਨ ਉਹ ਦੇਖ ਲੈਂਦੇ ਹਨ। ਉਹ ਸਾਧ ਸੰਗਤ ਜੀ ਹੋਰ ਹੀ ਅੱਖਾਂ ਨੇ, ਨਾਨਕ ਸੇ ਅੱਖੜੀਆਂ ਬਿਆਨ ਜਿੰਨੀ ਡਸੰਦੋ ਮਾਂ ਪਿਰੀ, ਜਿਹੜੀਆਂ ਅਕਾਲ ਪੁਰਖ ਵਾਹਿਗੁਰੂ ਨੂੰ ਦੇਖਦੀਆਂ ਹਨ। ਕਿਉਂਕਿ ਸਾਧ ਸੰਗਤ ਜੀ ਜਦੋਂ ਪਹਿਲੇ ਪੈਰ ਨਾਮ ਜਪਣ ਲੱਗੀਏ ਇਹ ਤਾਂ ਸਾਧ ਸੰਗਤ ਜੀ ਐਸਾ ਮਹਿਸੂਸ ਹੁੰਦਾ ਹੈ ਕਿ ਜਿਵੇਂ ਇਹ ਕੰਮ ਤਾਂ ਮੈਂ ਕਰ ਹੀ ਨਹੀਂ ਸੀ ਸਕਦਾ, ਇਹ ਕੰਮ ਕਿਵੇਂ ਹੋ ਗਿਆ, ਪਰ ਫਿਰ ਉਹਨੂੰ ਯਕੀਨ ਹੋ ਜਾਂਦਾ ਹੈ ਅਕਾਲ ਪੁਰਖ ਵਾਹਿਗੁਰੂ ਮੇਰੇ ਨਾਲ ਵਸਦੇ ਹਨ। ਸਾਧ ਸੰਗਤ ਜੀ ਐਸੇ ਅਸ਼ਚਰਜ ਕੰਮ ਹੋ ਜਾਂਦੇ ਹਨ ਕਿ ਬੰਦਾ ਕਈ ਵਾਰ ਐਂ ਕਹਿ ਦਿੰਦਾ ਹੈ ਮੈਂ ਤਾਂ ਇਹ ਕੰਮ ਕੀਤਾ ਵੀ ਨਹੀਂ ਹੈ। ਬੇਅੰਤ ਸਾਧ ਸੰਗਤ ਜੀ ਜੇ ਸਾਧੂ ਮਹਾਤਮਾ ਦੇ ਜੀਵਨ, ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਮਹਾਂਪੁਰਸ਼ ਫੌਜ ਵਿੱਚ ਸਾਧ ਸੰਗਤ ਜੀ ਜਿਸ ਸਮੇਂ ਡਿਊਟੀ ਕਰਿਆ ਕਰਦੇ ਸਨ, ਇੱਕ ਦਿਨ ਜਿਸ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਸਮਾਧੀ ਲੀਨ ਹੋ ਜਾਇਆ ਕਰਦੇ ਸਨ, ਜਿਸ ਸਮੇਂ ਇੱਕ ਦਿਨ ਲੰਮੀ ਸਮਾਧੀ ਲੱਗ ਗਈ, ਵਾਪਸ ਹਜੂਰ ਦੇ ਚਰਨਾਂ ਦਾ ਐਸਾ ਰਸ ਆਇਆ ਪਤਾ ਹੀ ਨਹੀਂ ਲੱਗਿਆ ਕਿੰਨਾ ਸਮਾਂ ਨਿਕਲ ਗਿਆ ਹੈ, ਛਾਵਾਂ ਤਿੱਕਰ ਪੈ ਗਈਆਂ। ਉਸ ਸਮੇਂ ਕਿਸੇ ਵੱਡੇ ਅੰਗਰੇਜ਼ ਅਫਸਰ ਨੇ ਆਉਣਾ ਸੀ, ਉਹਨੇ ਵਰਦੀਆਂ ਚੈੱਕ ਕਰਨੀਆਂ ਸੀ ਸਭ ਦੀਆਂ,
ਤਾਂ ਉਸ ਦਿਨ ਜਿਸ ਸਮੇਂ ਬਾਬਾ ਜੀ ਲੇਟ ਹੋ ਕੇ ਜਿਸ ਸਮੇਂ ਵਾਪਸ ਗਏ ਹੱਥ ਜੋੜ ਕੇ ਉੱਥੇ ਜਾ ਕੇ ਕਹਿੰਦੇ ਹਨ ਕਿ ਸਰ ਜੀ ਮਾਫ਼ੀ ਕਰਿਓ ਕਿ ਮੈਂ ਲੇਟ ਹੋ ਗਿਆ, ਅੱਜ ਮੈਂ ਪਹੁੰਚ ਨਹੀਂ ਸਕਿਆ। ਤਾਂ ਅੱਗੋਂ ਉਹ ਜਿਹੜਾ ਫੌਜ ਦਾ ਅਫਸਰ ਕਹਿੰਦਾ ਹੈ, ਕਿਆ ਬਾਤ ਕਰਤੇ ਹੋ ਕਰਮ ਸਿੰਘ, ਆਪਕੋ ਤਾਂ ਅਫਸਰ ਨੇ ਬਹੁਤ ਸਲਾਹਿਆ ਹੈ, ਆਪਕੀ ਵਰਦੀ ਸਭਸੇ ਅੱਛੀ ਥੀ, ਉਸਨੇ ਆਪਕੋ ਸ਼ਾਬਾਸ਼ੀ ਦੀ ਹੈ। ਉਸ ਸਮੇਂ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਮਹਾਂਪੁਰਸ਼ਾਂ ਨੇ ਜਾਣ ਲਿਆ, ਮਣਾ ਬਾਜਾਂ ਵਾਲੇ ਪਿਤਾ ਜੀ ਕਿਉਂ ਨਾ ਹੋਵੇ, ਉਹ ਆ ਕੇ ਮੇਰੀ ਥਾਂ 'ਤੇ ਡਿਊਟੀ ਨਿਭਾ ਗਏ ਨੇ। ਹੁਣ ਜਿਨ੍ਹਾਂ ਸਤਿਗੁਰਾਂ ਨੇ ਸਾਡੀ ਡਿਊਟੀ ਨਿਭਾਈ ਹੈ, ਕਿਉਂ ਨਾ ਉਹਨਾਂ ਦਾ ਹੀ ਹੋ ਜਾਵਾਂ। ਤਾਂ ਉਸ ਸਮੇਂ ਸਾਧ ਸੰਗਤ ਜੀ ਉਹਨਾਂ ਨੇ ਫੌਜ ਦੀ ਨੌਕਰੀ ਛੱਡ ਦਿੱਤੀ। ਸਾਧ ਸੰਗਤ ਜੀ ਫੌਜ ਦੀ ਨੌਕਰੀ ਛੱਡਣੀ ਆਸਾਨ ਬਾਤ ਨਹੀਂ ਸੀ ਉਹਨਾਂ ਸਮਿਆਂ ਦੇ ਵਿੱਚ। ਉਸ ਸਮੇਂ ਫੌਜਦਾਰ ਨੇ ਕਿਹਾ ਸੀ, ਤੁਸੀਂ ਐਵੇਂ ਨਹੀਂ ਛੱਡ ਸਕਦੇ, ਤੁਹਾਡੇ ਕਾਗਜ਼ ਇੱਥੇ ਸਾਰੇ, ਜਿਸ ਤਰ੍ਹਾਂ ਵੀ ਉਹਨਾਂ ਦੀ ਜੋ ਫਾਰਮੈਲਟੀਆਂ ਹੁੰਦੀਆਂ ਹਨ ਕਰਨੀਆਂ ਹਨ। ਤਾਂ ਬਾਬਾ ਜੀਆਂ ਨੇ ਕਿਹਾ ਸੀ, ਜਾਓ, ਤੁਹਾਨੂੰ ਕਾਗਜ਼ ਹੀ ਨਹੀਂ ਲੱਭਣੇ, ਕੋਈ ਕਾਗਜ਼ ਨਾ ਸੀ ਲੱਭੇ ਐਸੇ ਸਤਿਗੁਰ। ਜਦੋਂ ਸਾਧ ਸੰਗਤ ਜੀ ਹਜ਼ੂਰ ਦਾ ਗੁਰਸਿੱਖ ਸਿਮਰਨ ਕਰਦੇ ਹਨ, ਜਿਸ ਤਰ੍ਹਾਂ ਬਚਨ ਆ ਰਹੇ ਸੀ, ਘੱਟ ਹੀ ਬਨ ਖੋਜਣ ਕੋ ਧਾਇਆ, ਉਹਪ ਮੱਧ ਜਿਉਂ ਬਾਸ ਬਸਤ ਹੈ, ਜਿਸ ਤਰ੍ਹਾਂ ਫੁੱਲਾਂ ਦੇ ਵਿੱਚ ਸੁਗੰਧੀ ਵਸਦੀ ਹੈ, ਇਸ ਤਰ੍ਹਾਂ ਬਾਜਾਂ ਵਾਲੇ ਪਿਤਾ ਜੀ ਜਿਨ੍ਹਾਂ ਨੂੰ ਸਾਧ ਸੰਗਤ ਜੀ ਨਿਸ਼ਚਾ ਹੋ ਜਾਂਦਾ ਹੈ ਮਨ ਦੇ ਵਿੱਚ, ਉਹਨਾਂ ਦੀਆਂ ਸਾਧ ਸੰਗਤ ਜੀ ਸਭ ਜ਼ਿੰਮੇਵਾਰੀਆਂ ਹਜ਼ੂਰ ਆਪਦੇ ਸਿਰ 'ਤੇ ਚੁੱਕ ਲੈਂਦੇ ਹਨ। ਹੁਣ ਸਾਧ ਸੰਗਤ ਜੀ ਜੇ ਕੋਈ ਕਵੇ ਮੈਨੂੰ ਤਾਂ ਸਮੈਲ ਦਿਖਾਈ ਨਹੀਂ ਦਿੰਦੀ, ਪਰ ਸਾਧ ਸੰਗਤ ਜੀ ਉੱਥੇ ਖੁਸ਼ਬੂ ਤਾਂ ਹੁੰਦੀ ਹੈ ਨਾ ਫੁੱਲਾਂ ਦੇ ਵਿੱਚ। ਇਸੇ ਤਰ੍ਹਾਂ ਹਜ਼ੂਰ ਕਹਿੰਦੇ ਹਨ, ਮੁਕਰ ਮਾਹੇ ਜੈਸੇ ਸ਼ਾਹੀ, ਭਾਵ ਜਿਸ ਤਰ੍ਹਾਂ ਸ਼ੀਸ਼ੇ ਦੇ ਵਿੱਚ ਸਾਧ ਸੰਗਤ ਜੀ ਆਪਣੀ ਪਰਛਾਈ ਦਿਖਦੀ ਹੈ, ਜੇ ਕੋਈ ਕਵੇ ਮੈਂ ਉਸ ਪਰਛਾਈ ਨੂੰ ਪਕੜਨਾ ਚਾਹੇ ਪਕੜ ਨਹੀਂ ਸਕਦਾ ਪਰ ਦਿਖਦੀ ਹੈ। ਇਸੇ ਤਰ੍ਹਾਂ ਕਾ ਹਜ਼ੂਰ ਕਹਿੰਦੇ ਹਨ ਕਿ ਉਹ ਸਦਾ ਸਵਾਮੀ ਤੇਰੇ ਨਾਲ ਵਸਦਾ ਹੈ, ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ। ਜਿੰਨਾ ਚਿਰ ਸਾਧ ਸੰਗਤ ਜੀ ਇਹ ਬੰਦਾ ਆਪਣੇ ਆਪ ਨੂੰ ਨਹੀਂ ਚੀਣਦਾ, ਦੂਜਿਆਂ ਵਿੱਚ ਦੋਸ਼ ਕੱਢਣੇ ਬਹੁਤ ਆਸਾਨ ਹਨ, ਪਰ ਜਿੰਨਾ ਚਿਰ ਸਾਧ ਸੰਗਤ ਜੀ ਜਦੋਂ ਗੁਰਸਿੱਖ ਪਹਿਲੇ ਪੈਰ ਹੀ ਨਾਮ ਜਪਣ ਲੱਗਦੇ ਆਣਾ, ਤਾਂ ਸਭ ਤੋਂ ਪਹਿਲਾਂ ਉਹ ਆਪਣੇ ਅੰਦਰ ਉਹਨਾਂ ਦੀ ਨਿਗਾਹ ਜਾਂਦੀ ਹੈ। ਪਹਿਲੇ ਪੈਰ ਮਨ ਲੱਗਣਾ ਸੌਖੀ ਗੱਲ ਨਹੀਂ ਹੈ, ਜਦੋਂ ਸਿਮਰਨ ਕਰਦੇ ਹਨ ਜਦੋਂ ਅੰਦਰ ਦੇਖਦੇ ਹਨ, ਮਣਾ ਦੇਖ ਤੂੰ ਸਭ ਤੋਂ ਮਾੜਾ ਹੈ, ਆਪਣੇ ਆਪ ਨੂੰ ਸਭ ਤੋਂ ਮਾੜਾ ਸਮਝਦੇ ਹਨ, ਕਿਉਂਕਿ ਅੰਦਰਲੀਆਂ ਅੱਖਾਂ ਨਾਲ ਉਹ ਆਪਣੇ ਆਪ ਨੂੰ ਦੇਖਦੇ ਹਨ, ਜਦੋਂ ਬਾਹਰ ਦੇਖਦੇ ਹਨ ਸਭ ਉਹਨਾਂ ਨੂੰ ਗੁਰਮੁਖ ਦਿਖਦੇ ਹਨ, ਸਭ ਵਿੱਚੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਿਖਦੇ ਹਨ। ਇਸ ਕਰਕੇ ਉਹ ਗੁਰਸਿੱਖ ਹਰੇਕ ਦੇ ਚਰਨਾਂ ਦੀ ਧੂੜੀ ਹੋਏ ਰਹਿੰਦੇ ਹਨ। ਮਹਾਰਾਜ ਜੀ ਕਹਿੰਦੇ ਹਨ, ਆਪਣੇ ਆਪ ਤੋਂ ਚੀਨੇ ਤੋਂ ਬਿਨਾਂ ਇਹ ਭਰਮ ਦੀ ਕਾਈ। ਜਿਸ ਤਰ੍ਹਾਂ ਸਾਧ ਸੰਗਤ ਜੀ ਛੱਪੜ ਦੇ ਉੱਤੇ ਹਰੀ ਹਰੀ ਜੀ ਜੋ ਜੰਮ ਜਾਂਦੀ ਹੈ, ਮਹਾਰਾਜ ਜੀ ਕਹਿੰਦੇ ਹਨ, ਜਿੰਨਾ ਚਿਰ ਸਾਫ਼ ਨਾ ਕੀਤਾ ਜਾਵੇ ਉਹਨੂੰ ਚੰਗੀ ਤਰ੍ਹਾਂ ਪਾਣੀ ਦਾ ਰੂਪ ਨਹੀਂ ਦਿਖਦਾ। ਇਸੇ ਤਰ੍ਹਾਂ ਨਿਰਮਲ ਜਲ ਦੀ ਨਿਆਈ ਕਾਲ ਪੁਰਖ ਵਾਹਿਗੁਰੂ ਤੇਰੇ ਨਾਲ ਵਸਦਾ ਹੈ, ਤੇ ਤੂੰ ਜੰਗਲ ਖੋਜਣ ਵਾਸਤੇ ਦੌੜਿਆ ਫਿਰਦਾ ਹੈ। ਤਾਕੋ ਗਿਆਨ ਨਾ ਪਾਇਓ, ਰਤਨ ਨਾਮ ਘੱਟ ਹੀ ਕੇ ਪਿੱਤਰ, ਤੇਰੇ ਅੰਦਰ ਹੀ ਇਹ ਸਭ ਨਾਮ ਵਸਦਾ ਹੈ, ਪਰ ਉਸ ਦਾ ਗਿਆਨ ਤੂੰ ਪਾਇਆ ਹੀ ਨਹੀਂ। ਕਥਾ ਕੀਰਤਨ ਸੁਣਦੇ ਹਨ ਸਾਧ ਸੰਗਤ ਜੀ, ਕਥਾ ਵੀ ਅੱਜ ਕੱਲ ਇਸ ਤਰ੍ਹਾਂ ਬਣਾ ਛੱਡੀ ਹੈ, ਜੇ ਕੋਈ ਬਾਬਾ ਕਿਸੇ ਦੀ ਨਿੰਦਿਆ ਨਾ ਕਰੇ, ਚੁਟਕਲੇ ਨਾ ਸੁਣਾਵੇ, ਤਾਂ ਕਥਾ ਵਿੱਚ ਨੀਂਦ ਆ ਜਾਂਦੀ ਹੈ। ਕਹਿੰਦੇ ਹਨ, ਅੱਜ ਤਾਂ ਘੰਟਾ ਖਰਾਬ ਕਰ ਦਿੱਤਾ, ਕੋਈ ਹਾਸੇ ਵਾਲੀ ਗੱਲ ਹੀ ਨਹੀਂ ਬਾਬਾ ਜੀ ਨੇ ਸੁਣਾਈ। ਸਾਧ ਸੰਗਤ ਜੀ, ਕਥਾ ਕੀਰਤਨ, ਕਥਾ ਦਾ ਐਸਾ ਪ੍ਰਭਾਵ ਹੁੰਦਾ ਹੈ, ਕਥਾ ਜਿੱਥੋਂ ਆਈ ਹੁੰਦੀ ਹੈ ਬੰਦੇ ਨੂੰ ਉਸ ਦੇਸ਼ ਵਿੱਚ ਲੈ ਜਾਂਦੀ ਹੈ। ਧੁਰ ਕੀ ਬਾਣੀ ਆਈ, ਇਹ ਮਹਾਰਾਜ ਜੀਆਂ ਦੀ ਬਾਣੀ ਧੁਰ ਤੋਂ ਆਈ ਹੈ। ਜੇ ਕੋਈ ਪਿਆਰ ਤੇ ਸ਼ਰਧਾ ਦੇ ਨੇਤਰਾਂ ਤੇ ਕੰਨਾਂ ਨਾਲ ਸੁਣਦਾ ਹੈ, ਉਸ ਨੂੰ ਇਹ ਕਥਾ ਉੱਥੇ ਹੀ ਲੈ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਹਨ, ਤਾਕੋ ਗਿਆਨ ਨਾ ਪਾਇਓ, ਮਹਾਰਾਜ ਜੀ ਕਹਿੰਦੇ ਹਨ ਇਸ ਬੰਦੇ ਨੇ ਉਹ ਗਿਆਨ ਪਾਇਆ ਹੀ ਨਹੀਂ, ਇਸ ਕਰਕੇ ਇਸ ਦਾ ਮਨ ਨਾਮ ਵਿੱਚ ਗੁਰਸਿੱਖੋ ਨਹੀਂ ਲੱਗਦਾ। ਜਨ ਨਾਨਕ ਭਗਵੰਤ ਭਜਨ ਬਿਨ, ਮਹਾਰਾਜ ਜੀ ਕਹਿੰਦੇ ਹਨ ਐਂਡ ਤੇ ਸਾਧ ਸੰਗਤ ਜੀ ਅਖੀਰਲੀਆਂ ਪੰਕਤੀਆਂ ਵਿੱਚ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਕਹਿੰਦੇ ਹਨ ਭਗਵੰਤੋ ਕਾਲ ਪੁਰਖ ਵਾਹਿਗੁਰੂ ਦੇ ਭਜਨ ਤੋਂ ਬਿਨਾ ਬਿਰਥਾ ਜਨਮ ਗਵਾਇਓ, ਬਿਰਥਾ ਜਨਮ ਗਵਾਇਓ, ਇਸ ਬੰਦੇ ਦਾ ਸਾਰਾ ਜਨਮ ਜੋ ਉਹ ਵਿਅਰਥ ਲੰਘ ਰਿਹਾ ਹੈ। ਕਿਉਂਕਿ ਸਾਧ ਸੰਗਤ ਜੀ ਇਹ ਮਹਾਰਾਜ ਜੀਆਂ ਨੇ ਜਿਸ ਤਰ੍ਹਾਂ ਆਖਿਆ ਸੀ, ਗੁਰਸਿੱਖਾਂ ਨੇ ਪੁੱਛਿਆ ਮਹਾਰਾਜ ਜੀ ਨਾਮ ਵਿੱਚ ਮਨ ਨਹੀਂ ਲੱਗਦਾ, ਮਹਾਰਾਜ ਜੀ ਕਹਿੰਦੇ ਹਨ ਭੁੱਲਿਓ ਮਨ,
माया उरजायो, इसका मन माया विच उरजा गया है। इस तरह हजूर जिस तरह धन श्री गुरु नानक देव साहब जी महाराज महाराजियां दे पिता जिया ने जिस समय साध संगत जी हजूर चौथी उदासी करके आए उन्हां दे पिता जिया नूं पता लग गया कि साडे घर दे विच इह साडे पुत्तर नहीं हन, इह जोत रूप हरे आप गुरु नानक कहायो, आप काल पुरख वाहिगुरु हन। जिस समय उन्हां दे पिता जिया ने गुरु नानक देव साहब जी महाराज जिया तों उपदेश मंगिया तां उस समय हजूर ने शब्द उचारण कीता सी जिस तरह पिछो राती सदड़ा नाम खसम का लेह खेमै छतर सराई च दिसन रथ पीड़े। कहिंदे हन पिता जी जिस समय पिछल रात हुंदी है पिछल रात तो साध संगत जी अमृत वेला पिछल रात तो भाव यह हुण जो साडे बुढ़ापा शरीर ते आ पहुंचिया है यह पिछली रात है। इस तरह साध संगत जी 84 लाख जूना तो विचों यह मनुखा देही मिली है, ਇਹ ਪਿਛੜ ਰਾਤੀ ਹੈ। ਇਹ ਮਹਾਰਾਜ ਜੀ ਕਹਿੰਦੇ ਹਨ ਜੇਖ ਜੇ ਤੇਰੇ ਧੌਲੇ ਉੱਗ ਆਏ ਹਨ, ਮਨੁੱਖਾ ਜਨਮ ਮਿਲਿਆ ਹੈ, ਜਿਸ ਸਮੇਂ ਅੰਮ੍ਰਿਤ ਵੇਲਾ ਹੁੰਦਾ ਹੈ, ਨਾਮ ਖਸਮ ਕਾ ਲੇਹ ਪਿੱਛੋਂ ਰਾਤੀ ਸੱਦੜਾ, ਇਹ ਸੱਦੇ ਪੈ ਰਹੇ ਹਨ ਤੈਨੂੰ ਕਿ ਤੂੰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈ। ਮਹਾਰਾਜ ਜੀ ਜੋ ਨਾਮ ਲੈਂਦੇ ਹਨ ਫਿਰ ਮਹਾਰਾਜ ਜੀ ਕਹਿੰਦੇ ਹਨ ਖੇਮੇ ਛਤਰ ਸਰਾਈ ਚੈ ਦਿਸਣ ਰਥ ਪੀੜੇ। ਉਹਨਾਂ ਨੂੰ ਫਿਰ ਸਾਧ ਸੰਗਤ ਜੀ ਇਹ ਮਹਾਨ ਜੋ ਚੀਜ਼ਾਂ ਹਨ ਵਸਤੂਆਂ ਪ੍ਰਾਪਤ ਹੁੰਦੀਆਂ ਹਨ, ਜਿੰਨੀ ਤੇਰਾ ਨਾਮ ਧਿਆਇਆ ਤਿੰਨ ਕੋ ਸੱਦ ਮਿਲੈ। ਉਹਨਾਂ ਨੂੰ ਸੱਦ ਸੱਦ ਕੇ ਸਭ ਸਾਧ ਸੰਗਤ ਜੀ ਦੁਨਿਆਵੀ ਕੇ ਪਰਮਾਰਥ ਦੀਆਂ ਸਭ ਜੋ ਸੁੱਖ ਸ਼ਾਂਤੀ ਵਾਲੀਆਂ ਚੀਜ਼ਾਂ ਪ੍ਰਾਪਤ ਹੁੰਦੀਆਂ ਹਨ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਫਰਮਾਇਆ ਸੀ ਪਿਤਾ ਜੀ ਇਸ ਤਰ੍ਹਾਂ ਅਰਦਾਸ ਕਰਿਆ ਕਰੋ, ਬਾਬਾ ਮੈਂ ਕਰਮਹੀਨ ਕੂੜਿਆਰ, ਨਾਮ ਨਾ ਪਾਇਆ ਤੇਰਾ, ਅੰਧਾ ਭਰਮ ਭੁਲਾ ਮਨ ਮੇਰਾ। ਮਹਾਰਾਜ ਜੀ ਅੱਗੇ ਅਰਦਾਸ ਕਰਿਆ ਕਰੋ ਪਿਤਾ ਜੀ। ਮਹਾਰਾਜ ਜੀ ਕਹਿੰਦੇ ਹਨ ਬਾਬਾ ਮੈਂ ਕਰਮਹੀਨ ਕੂੜਿਆਰ, ਮਹਾਰਾਜ ਜੀ ਮੈਂ ਕਰਮਾ ਹੀਣਾ ਹਾਂ, ਕਿਉਂਕਿ ਹਜ਼ੂਰ ਆਪ ਜੀਆਂ ਦਾ ਨਾਮ ਨਹੀਂ ਜਪਿਆ ਤੇ ਅੰਧੇ ਭਰਮ ਦੇ ਵਿੱਚ ਇਸ ਸੰਸਾਰ ਦੇ ਵਿੱਚ ਹੀ ਮੇਰਾ ਮਨ ਭੁੱਲਿਆ ਰਿਹਾ। ਕਿਉਂਕਿ ਸਾਧ ਸੰਗਤ ਜੀ ਬੰਦੇ ਨੂੰ ਛੇਤੀ ਸਮਝ ਕਿੱਥੇ ਆਉਂਦੀ ਹੈ ਜਿੰਨਾ ਚਿਰ ਗੁਰੂ ਦੇ ਸ਼ਬਦ ਦੀ ਵਿਚਾਰ ਨਹੀਂ ਕਰਦਾ, ਤੇ ਵਿਚਾਰ ਸਾਧ ਸੰਗਤ ਜੀ ਇਹ ਸ਼ੰਕਾ ਕਰਨ ਹੀ ਨਹੀਂ ਦਿੰਦਾ, ਤੇ ਜੇ ਸ਼ੰਕਾ ਉਤਰ ਜਾਵੇ ਬੰਦਾ ਕਹਿੰਦਾ ਹੈ ਇਹ ਕਿੱਥੋਂ ਏਡੇ ਕਰਮ ਹੁੰਦੇ ਹਨ, ਘੰਟਾ ਘੰਟਾ ਕਹਿੰਦੇ ਹਨ ਨਾਮ ਜਪੋ, ਕਿਹਨੇ ਦੱਸ ਛੱਡਿਆ ਹੈ ਇਹਨਾਂ ਨੂੰ, ਇੱਕ ਘੰਟਾ ਕਥਾ ਕਰਿਆ ਕਰੋ, 15-20 ਮਿੰਟ ਕਥਾ ਬੜੀ ਹੁੰਦੀ ਹੈ। ਇਹ ਸਾਧ ਸੰਗਤ ਜੀ ਸਭ ਖੋਟੇ ਮਨ ਦੀਆਂ ਨਿਸ਼ਾਨੀਆਂ ਹਨ। ਜਿਨ੍ਹਾਂ ਨੂੰ ਪ੍ਰੇਮ ਲੱਗ ਜਾਂਦਾ ਹੈ ਉਹ ਕਹਿੰਦੇ ਹਨ ਹਜ਼ੂਰ ਦਾ ਸਹਿਜ ਪਾਠ ਹੁੰਦਾ ਰਹੇ, ਹਜ਼ੂਰ ਐਸੇ ਕੰਨ ਬਖਸ਼ੋ, ਇੱਕ ਕੰਨ ਮਹਾਰਾਜ ਜੀ ਥੋੜੇ ਹਨ, ਮਹਾਰਾਜ ਜੀ ਲੱਖਾਂ ਹੀ ਸਾਨੂੰ ਕੰਨ ਬਖਸ਼ੋ, ਲੱਖਾਂ ਕੰਨਾਂ ਨਾਲ ਆਪ ਜੀਆਂ ਦਾ ਨਾਮ ਸੁਣਾ। ਹਜ਼ੂਰ ਜਦੋਂ ਨਾਮ ਜਪਣ ਲੱਗਦਾ ਹਾਂ ਇੱਕ ਜੀਵ ਹਜ਼ੂਰ ਥੋੜੀ ਪੈ ਜਾਂਦੀ ਹੈ, ਕਰੋੜਾਂ ਜੀਵਾਂ ਦੋ ਹਜ਼ੂਰ, ਮੈਂ ਆਪ ਜੀਆਂ ਦਾ ਕਰੋੜਾਂ ਜੀਵਾਂ ਨਾਲ ਨਾਮ ਜਪਾਂ, ਹਜ਼ੂਰ ਇਹ ਦੋ ਅੱਖਾਂ ਤਾਂ ਬਹੁਤ ਹੀ ਜ਼ਿਆਦੀਆਂ ਘੱਟ ਨੇ, ਮਹਾਰਾਜ ਜੀ ਕਰੋੜਾਂ ਅੱਖਾਂ ਦਵੋ, ਕਰੋੜਾਂ ਅੱਖਾਂ ਨਾਲ ਆਪ ਜੀਆਂ ਦਾ ਹਜ਼ੂਰ ਦਰਸ਼ਨ ਕਰਾਂ। ਹਜ਼ੂਰ ਫਰਮਾਉਂਦੇ ਹਨ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਮਹਾਰਾਜ ਜੀ ਕਹਿੰਦੇ ਹਨ ਕਿ ਹੇ ਬੰਦਿਆ ਦੇਖ, ਤੂੰ ਅਕਾਲ ਪੁਰਖ ਵਾਹਿਗੁਰੂ ਦੇ ਭਜਨ ਤੋਂ ਬਿਨਾਂ ਸਾਰਾ ਜਨਮ ਵਿਅਰਥ ਗਵਾ ਲਿਆ ਹੈ। ਤੇ ਸਾਧ ਸੰਗਤ ਜੀ ਜਿਹੜੇ ਭਜਨ ਕਰਨ ਲੱਗ ਜਾਂਦੇ ਹਨ, ਨੈਣ ਬੈਣ ਦੋਏ ਇੱਕ, ਇੱਕ ਦੋਏ ਠਾਏ ਨਾ ਜਾਣਿਓ, ਸੁਪਨ ਇੱਕ ਪ੍ਰਤੱਖ ਇੱਕ, ਵਾਹਿਗੁਰੂ ਦੋਏ ਥਾਏ ਨਾ ਜਾਣਿਓ। ਇਸ ਤਰ੍ਹਾਂ ਜਿਸ ਤਰ੍ਹਾਂ ਸਾਧ ਸੰਗਤ ਜੀ ਉਹਨਾਂ ਦੇ ਨੇਤਰਾਂ ਵਿੱਚ ਵੀ ਇੱਕ ਦਾ ਵਾਸ ਹੋ ਜਾਂਦਾ ਹੈ, ਕੰਨਾਂ ਦੇ ਵਿੱਚ ਵੀ ਇੱਕ ਦਾ ਵਾਸ ਹੋ ਜਾਂਦਾ ਹੈ, ਜੇ ਬਾਹਰ ਵੀ ਦੇਖਦੇ ਹਨ ਉਹਨਾਂ ਨੂੰ ਇੱਕ ਹੀ ਦਿਖਦਾ ਹੈ, ਦੂਸਰੀ ਕੋਈ ਉਹਨਾਂ ਨੂੰ ਥਾਂ ਦਿਖਦੀ ਹੀ ਨਹੀਂ। ਜੇ ਸੌਂਦੇ ਹਨ ਗੁਰਮੁਖ ਸੁਪਨ ਇੱਕ, ਭਾਵ ਸੁਪਨੇ ਵਿੱਚ ਵੀ ਇੱਕ ਹੀ ਉਹਨਾਂ ਨੂੰ ਦਿਖਦਾ ਹੈ, ਪ੍ਰਤੱਖ ਇੱਕ, ਜੇ ਅੱਖਾਂ ਖੋਲਦੇ ਹਨ ਸੰਸਾਰ ਵਿੱਚ ਵੀ ਵਾਹਿਗੁਰੂ ਦਿਖਦਾ ਹੈ, ਦੂਜੀ ਤਾਂ ਉਹਨਾਂ ਨੇ ਕੋਈ ਥਾਂ ਜਾਣੀ ਨਹੀਂ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਨੇ ਉਹਨਾਂ ਸਿੱਖਾਂ ਨੂੰ ਉੱਤਰ ਦਿੱਤਾ ਹੈ। ਜੈਤ ਸ੍ਰੀ ਮਹੱਲਾ ਨਾਵਾ। ਹੁਣ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਪਾਸ ਇੱਕ ਹੋਰ ਗੁਰਸਿੱਖ ਉੱਠਿਆ ਹੈ।
हजूर दे दर्शन करके साध संगत जी संगतां नूं ब्रह्म ज्ञान हो रहा है। अचानक ही जिन्हां नूं पता नहीं गुरु साहब कौन हन, देख देख के सुख जिहा महसूस हुंदा है, वह गुरु जी वल ही तकी जांदे हन। जदों गुरु जी मुख तो बचन फरमाउंदे हन मानो कि एक रस उत्थे शांति वरत जांदी है। जब गुर बोलै तब बिसम होए जाई, जदों गुरसिख सुनदे हन तुमरे गुण क्या कहा मेरे सतगुरा, जब गुर बोलै तब बिसम होए जाई। महाराज जी उस समय विस्माद छा जांदी है, एक गुरसिख उठिया हजूर अगे अरदास करदा है, महाराज जी मेरे मन दे अंदर हजूर मौत दा डर लगा रहिंदा है, हर समय हजूर ये डर मेरे मन विचों जांदा ही नहीं, हजूर आप कृपा करके दस्यो। आनंद नित मंगल गुरदर्शन सफल संसार, साध संगत जी धन श्री गुरु ग्रंथ साहिब जी महाराज जिया दे दर्शन आनंद मंगल रूप हन ते सहत फल दे हन। जे कोई धन श्री गुरु ग्रंथ साहिब जी महाराज जिया दे हजूरी विच आउंदा है, एक शब्द भी कन्ना विच पैंदा है, ਭਾਵ ਸਾਧ ਸੰਗਤ ਜੀ ਕਰੋੜ ਪਾਪ ਲਾਉਣ ਦੀ ਸਮਰੱਥਾ ਰੱਖਦੇ ਹਨ ਗੁਰੂ ਜੀਆਂ ਦੇ ਕੱਲੇ ਕੱਲੇ ਸ਼ਬਦ। ਸੰਸਾਰ ਸਫਲ ਗੰਗਾ ਗੁਰਦਰਸ਼ਨ ਪਰਸਨ ਪਰਮ ਪਵਿੱਤਰ ਗਤੇ, ਮਹਾਰਾਜ ਜੀਆਂ ਦੇ ਜੋ ਦਰਸ਼ਨ ਹਨ ਪੱਟ ਸਾਹਿਬਾਨ ਫਰਮਾਉਂਦੇ ਹਨ, ਜਿਸ ਤਰ੍ਹਾਂ ਗੰਗਾ ਜੀਆਂ ਦੇ ਭਾਵ ਜਿਸ ਤਰ੍ਹਾਂ ਇਸ਼ਨਾਨ ਕਰਦੇ ਹਨ ਇੱਕ ਅਲੰਕਾਰ ਬੰਨ ਕੇ ਦਰਸਦੇ ਹਨ, ਜੇ ਕੋਈ ਹਜੂਰ ਦੇ ਚਰਨ ਸਪਰਸ਼ ਕਰ ਲੈਂਦਾ ਹੈ, ਹਜੂਰ ਦੇ ਅੱਗੇ ਮੱਥਾ ਟੇਕਦਾ ਹੈ, ਉਸ ਨੂੰ परम ते पवित्र गति प्राप्त हुंदी है, मुक्ति प्राप्त हुंदी है। आओ साध संगत जी जिस तरह गुरसिख ने प्रश्न किया है, महाराज जी हिरदे दे विच डर पैदा होया रहिंदा है, क्योंकि साध संगत जी हर कोई जीव ये मौत दे भाव तो बहुत डरदा है। ਤਾਂ ਹਜ਼ੂਰ ਨੇ ਉਸ ਸਮੇਂ ਜਿਸ ਤਰ੍ਹਾਂ ਅਰਦਾਸ ਕਰਨ ਦਾ ਵੱਲ ਗੁਰਸਿੱਖ ਨੂੰ ਦੱਸਿਆ ਹੈ, ਸ਼ਰਵਣ ਕਰਨਾ ਕਰੋ। ਹਰ ਜੂ ਰਾਖ ਲੇਹੋ ਪਤ ਮੇਰੀ, ਹਰ ਜੂ ਜੂ ਸ਼ਬਦ ਸਾਧ ਸੰਗਤ ਜੀ ਇਹ ਜੋ ਬਿਹਾਰ ਦੀ ਉਧਰ ਪਟਨਾ ਸਾਹਿਬ ਵਿਖੇ ਭਾਸ਼ਾ ਹੈ, ਜੂ ਤੋਂ ਭਾਵ ਹੁੰਦਾ ਹੈ ਜੀ, ਜਿਸ ਤਰ੍ਹਾਂ ਹਜ਼ੂਰ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚੌਪੀ ਸਾਹਿਬ ਦੀ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਵੇਦ ਰਾਜ ਬ੍ਰਹਮਾ ਜੂ ਥੀਓ, ਜੂ ਤੋਂ ਭਾਵ ਹੈ ਜੀ। ਇਸ ਤਰ੍ਹਾਂ ਹਜ਼ੂਰ ਨੇ ਅਰਦਾਸ ਕਰਨ ਦਾ ਵੱਲ ਦੱਸਿਆ ਹੈ, ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ, ਹਰ ਜੂ ਰਾਖ ਲੇਹੋ ਪਤ ਮੇਰੀ, ਹੇ ਅਕਾਲ ਪੁਰਖ ਵਾਹਿਗੁਰੂ ਜੀ ਮਹਾਰਾਜ ਜੀ ਮੇਰੀ ਪਤ ਰੱਖ ਲਵੋ। ਜਮ ਕੋ ਤਰਾਸ ਪਯੋ ਔਰ ਅੰਤਰ, ਇਹ ਹੁਣ ਰਹਾਉ ਦੀਆਂ ਪੰਕਤੀਆਂ ਹਨ। ਇਸ ਵਿੱਚ ਹਜ਼ੂਰ ਨੇ ਜੋ ਗੁਰਸਿੱਖ ਨੇ ਪ੍ਰਸ਼ਨ ਕੀਤਾ ਸੀ ਉਹ ਹਜ਼ੂਰ ਨੇ ਰੱਖਿਆ ਹੈ, ਹਜ਼ੂਰ ਅੱਗੇ ਭਾਵ ਗੁਰਸਿੱਖ ਪ੍ਰਸ਼ਨ ਕਰਦੇ ਹਨ, ਮਹਾਰਾਜ ਜੀ ਜਮ ਜਮ ਤੋਂ ਭਾਵ ਹੁੰਦਾ ਹੈ ਜੋ ਜਮ ਜੋ ਬੰਦੇ ਨੂੰ ਪਕੜ ਕੇ ਲੈ ਜਾਂਦੇ ਹਨ, ਹਜ਼ੂਰ ਜਮਾਂ ਦਾ ਤਰਾਸ, ਤਰਾਸ ਹੈ ਡਰ, ਭਇਓ ਔਰ ਅੰਤਰ, ਮਹਾਰਾਜ ਜੀ ਮੇਰੇ ਹਿਰਦੇ ਦੇ ਵਿੱਚ ਜਮਾਂ ਦਾ ਡਰ ਵਸ ਗਿਆ ਹੈ। ਸਰਣ ਗਹੀ ਕਿਰਪਾ ਨਿਧ ਤੇਰੀ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਮੈਂ ਗਰੀਬ ਆਪ ਜੀਆਂ ਦੀ ਸ਼ਰਨ ਗਹੀ, ਭਾਵ ਕੱਸ ਕੇ ਹਜ਼ੂਰ ਆਪ ਜੀਆਂ ਦੀ ਸ਼ਰਨ ਪਕੜ ਲਈ ਹੈ। ਹੁਣ ਸਾਧ ਸੰਗਤ ਜੀ ਵਿਸ਼ਰਾਮ ਦੇ ਕੇ ਜਿਸ ਤਰ੍ਹਾਂ ਹਜ਼ੂਰ ਫਰਮਾਉਂਦੇ ਹਨ, ਸਾਧ ਸੰਗਤ ਜੀ ਜਿਸ ਤਰ੍ਹਾਂ ਆ ਰਿਹਾ ਹੈ, ਹਰਜੂ ਰਾਖ ਲੇ ਹੋ ਪਤ ਮੇਰੀ, ਜਿਸ ਸਮੇਂ ਹਜ਼ੂਰ ਦੇ ਗੁਰਸਿੱਖ ਬਚਨ ਸੁਣਦੇ ਹਨ ਗਿਆਨ ਹੋ ਆਉਂਦਾ ਹੈ ਕਿ ਦੇਖ ਬੰਦਿਆ ਤੂੰ ਇੰਨੇ ਪਾਪ ਕਰਦਾ ਹੈ, ਜਿਸ ਤਰ੍ਹਾਂ ਸਾਧ ਸੰਗਤ ਜੀ ਭੱਟ ਸਾਹਿਬਾਨ ਅਰਦਾਸ ਕਰਦੇ ਹਨ, ਅਬ ਰਾਖੋ ਦਾਸ ਭਾਟ ਕੀ ਲਾਜ, ਹਜ਼ੂਰ ਸਾਡੀ ਵੀ ਮਹਾਰਾਜ ਜੀ ਲਾਜ ਰੱਖ ਲਵੋ। ਆਓ ਸਾਧ ਸੰਗਤ ਜੀ ਆਪਾਂ ਵੀ ਹੱਥ ਜੋੜ ਕੇ ਅਰਦਾਸ ਕਰੀਏ, ਮਹਾਰਾਜ ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਖਸ ਫਾਰੇ ਕਰ ਆਜ, ਹਜ਼ੂਰ ਜਿਸ ਤਰ੍ਹਾਂ ਭਗਤ ਪ੍ਰਹਿਲਾਦ ਜੀ ਦੀ ਆਪ ਜੀਆਂ ਨੇ ਰੱਖਿਆ ਕੀਤੀ ਸੀ, ਉਸ ਹਰਨਾਖਸ ਨੂੰ ਆਪਣੇ ਹੱਥਾਂ ਦੇ ਨੋਹਾਂ ਨਾਲ ਪਾੜ ਦਿੱਤਾ ਸੀ, ਫੁੱਲ ਦ੍ਰੋਪਦੀ ਲਾਜ ਰੱਖੀ ਹਰ ਪ੍ਰਭ ਜੀ, ਮਹਾਰਾਜ ਜੀ ਜਿਸ ਤਰ੍ਹਾਂ ਆਪ ਜੀਆਂ ਨੇ ਦ੍ਰੋਪਦੀ ਦੀ ਲਾਜ ਰੱਖੀ ਸੀ, ਸਾਧ ਸੰਗਤ ਜੀ ਜਿਸ ਸਭਾ ਦੇ ਵਿੱਚ ਇਹ ਦ੍ਰੋਪਦੀ ਜੀਆਂ ਦੀ ਪੱਤ ਭਾਵ ਜਿਸ ਤਰ੍ਹਾਂ ਆਪ ਜੀ ਸਭ ਜਾਣਦੇ ਹੋ ਕਿ ਉਹਨਾਂ ਦੀ ਜਿਸ ਤਰ੍ਹਾਂ ਸਾੜੀ ਲਾਈ ਜਾ ਰਹੀ ਸੀ ਉਹ ਕੋਈ ਆਮ ਸਭਾ ਨਹੀਂ ਸੀ, ਜਿਸ ਤਰ੍ਹਾਂ ਅੱਜ ਦਾ ਹਿੰਦੁਸਤਾਨ ਦਾ ਪਾਰਲੀਮੈਂਟ ਹੋਵੇ, ਉਹ ਸਾਧ ਸੰਗਤ ਜੀ ਭਾਰਤ ਵਰਸ਼ ਦੀ ਉਸ ਸਮੇਂ ਦਾ ਸਭ ਤੋਂ ਵੱਡੀ ਜਗ੍ਹਾ ਸੀ, ਤਾਂ ਸਾਧ ਸੰਗਤ ਜੀ ਅੱਜ ਨਹੀਂ
उस समय विच भी देखो उस विच कैसे कर्म हो रहे सन, वड्डे वड्डे जो अपने आप नू बड़े जो जोरावर कहाउंदे सन, सब ने नीवियां पालियां सी। जदों श्री द्रौपदी जीआं दी साध संगत जी पत भाव काल पुरख वाहिगुरु ने रखी सी, अज भी इह भारत वर्ष दे भाव सब इको जिहियां ही साध संगत जी सरकारां हन। फुन द्रौपदी लाज रखी हर जी, प्रभ जी छीनत बस्तर दीन बहु साज। जिस तरह द्रौपदी ने फिर देखिया कि मेरी कोई सहायता नहीं कर सकता इस दरबार दे विचों, फिर श्री कृष्ण जियां नूं याद कीता। हर जी अकाल पुरख वाहिगुरु ने जिस तरह उसकी लाज रखी, हजूर साड़ी भी अज कल हालत ऐसी है, सानू ताड़े दे ता भरोसा हैगा नहीं, ताड़े दिते हुए शस्त्रा ते भी हजूर सानू भरोसा नहीं है। असी उन्हां ते आस करदे हां कि यह दुनियावी सरकारां साडियां रक्षा करनगियां। हजूर जो आप जिया की सरकार है, गुरु गोबिंद सिंह साहब जी महाराज जिया की सरकार है, हजूर सानू उन्दे ते भरोसा नहीं हैगा, पर हजूर कृपा करो। ये सब जिस तरह द्रौपदी की पत लुटी जा रही सी, अज हजूर साडियां भी पत्तां लुटियां जा रही हैं, पर समझ नहीं आ रही। लाज रखो महाराज जी साड़ी भी, जिस तरह आप जिया ने द्रौपदी की लाज रखी है। हजूर छीनत बस्तर दीन बहु साज, जिस तरह उसने याद किया, जिस समय साध संगत जी गुरसिखां नूं भाव एक गुरसिख ने आम ही किसे जांदे होए, जिस तरह साध संगत जी इत्थे मुंडे फिरदे हन, उन्हां नूं प्रश्न कोई पुछिया, कहिंदे हन कि इस प्रश्न दा की उत्तर हन, उन्हें भी हाथ जोड़ के कहा सी बाबा जी मैनू नहीं पता। पर साध संगत जी उन्हें कहा अखीर ते गुरु ग्रंथ साहब जी महाराज पास ही आना पवेगा, जिन्हें मर्जी बाबा जी असी गड्डियां लई फिरदे हाँ आ लई फिरदे हाँ, सानू भी पता है अखीर नू इत्थे आना पवेगा। साध संगत जी अज जो दुनियावी बंदे हन ये सरकारां ते भाव बहुत उम्मीदां लाउंदे हन, पर धन श्री गुरु ग्रंथ साहब जी महाराज जियां दे दरबार विच आके यकीन ही नहीं हुंदा कि असी धन श्री गुरु ग्रंथ साहब जी महाराज जियां दे सिख हाँ। इथों तिकर साध संगत जी प्रश्न करते हैं, सिक्ख्या तो आप हजूर के दरबार विचों ही ना लैनी है, किवें जीवन की जाच सीखनी है हजूर के दरबार विचों मिलती है। जे किते कोई सिंह स्टेज तो कह दवे कि बाबा जी जराबा नहीं पाके आई दियां, ये पाटियां जीना पाके हजूर के दरबार विच आउणा मना है, सिंघां नूं भाव जिस तरह मुंडे गर्मियां च निकर पा आउंदे हन, उन्हां नूं जे कहीए कि जे संसारी कोई जज दे भाव तुछ जे जज दे दरबार च जाना होवे तां निकर पा के जाण नहीं देंदे, तुसी धन श्री गुरु ग्रंथ साहिब जी महाराज जीआं दे दरबार विच निकरां पा के आउंदे हो तां साध संगत जी वाहिगुरू जी माफ करन मत मारी गई है। अगो बीबियां भी ऐसे प्रश्न पुछदियां हन, बाबा जी ये तां जे जीण पा के असी इत्थे नहीं आ सकदे, पार्टी जीण पा के होर असी क्लबां च जाना है, कहिंदियां हन अगों बाबा जी तुहाडियां भी तां लत्तां नंगियां हन बाणे विचों थल्ले, तुसी भी कछहरा पाया है। साध संगत जी जे ऐसे प्रश्न करांगे रुल जावांगे। साध संगत जी जिस तरह हजूर नूं जिस तरह मत देण लग जांदे हन, हजूर सानू ज्यादा पता है असी किवें आउणा है, ये साध संगत जी महाराज जी कृपा करन, महाराज जी सानू सोझी बख्शन। जिस समय हजूर नूं समझाउण आ गए सी कुछ गुरसिख, कहिंदे सी हजूर पहाड़ियां नाल तुहाडी भाव संबंध करा दिंदे हां, भाव की तुहाडी उहनां नाल गलबात करा दिंदे हां, ये लड़ाई झगड़े रुक जाणगे। तां उस समय हजूर ने पुछिया सी गुरू तुसी हो के असी, तां उस समय हजूर दे अगे झोगे सन, महाराज जी कहिंदे हन कि सानू भी कच्चे पिल्लियां दी लोड़ नहीं है। साध संगत जी हजूर नूं साडी लोड़ नहीं, चाहे सारा संसार ही हजूर दे अगे आके नक रगड़ी जावे, धन श्री गुरु ग्रंथ साहिब जी महाराज जी नूं उस चीज दी लोड़ नहीं है, चाहे सारा संसार मुख फोर जावे तां मन्ने भी ना, गुरु ग्रंथ साहिब जी महाराज उसे तरह चवर तख्त छतर सिंघासन दे मालक हन। हजूर नूं जे साध संगत जी आपां नूं हजूर दी लोड़ है कलयुगी जीवां नूं कि हजूर दा शब्द श्रवण करिया करिए, हजूर दा उपदेश मन्निया करिए, जे मन विच समझ नहीं ना आउंदी है बाबे बाणी क्यों पाई फिरदे हन, हथ जोड़ के भैणों अरदास करिया करिए, महाराज जी सानू समझ नहीं आउंदी, पर जो कुछ तुसीं आप बचन कीते हन
ਆਪਣੇ ਖਾਲਸੇ ਨੂੰ ਉਹ ਸੱਤ ਹਨ। ਹਜ਼ੂਰ ਜੋ ਤੁਸੀਂ ਰਹਿਤ ਬਣਾਈ ਹੈ ਇਹ ਹਜ਼ੂਰ ਸਾਡੇ ਸਮਝ ਵਿੱਚ ਨਹੀਂ ਪੈਂਦੀ, ਆਪ ਕਿਰਪਾ ਕਰੋ। ਤਾਂ ਸਾਧ ਸੰਗਤ ਜੀ ਹਜ਼ੂਰ ਅਵਸ਼ ਬਰ ਅਵਸ਼ ਕਿਰਪਾ ਕਰਨਗੇ ਇਸੇ ਤਰ੍ਹਾਂ ਹੀ। ਫਿਰ ਸ਼ਰਨ ਗਹੀ ਕਿਰਪਾ ਨਿਧ ਤੇਰੀ ਮਹਾਰਾਜ ਜੀ ਹਰਜੂ ਰਾਖ ਲਿਹੋ ਪਤ ਮੇਰੀ। ਜਿਸ ਤਰ੍ਹਾਂ ਹਜ਼ੂਰ ਅੱਗੇ ਅਰਦਾਸ ਕਰਿਆ ਕਰੀਏ, ਹਜ਼ੂਰ ਅਸੀਂ ਖੱਤੇ ਬਹੁਤ ਕਮਾਵਦੇ ਅੰਤ ਨਾ ਪਾਰਾ ਵਾਰ। ਮਹਾਰਾਜ ਜੀ ਬਹੁਤ ਭੁੱਲਾਂ ਗਲਤੀਆਂ ਕਰ ਜਾਂਦੇ ਹਾਂ, ਆਰਾ ਪਾਰਾ ਵਾਰ ਨਹੀਂ ਸੁੱਝਦਾ, ਇੰਨੀਆਂ ਗਲਤੀਆਂ ਕਰਦੇ ਹਾਂ। ਜੇ ਤਾਂ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਹਜ਼ੂਰ ਜਿੰਨਾ ਸਮੁੰਦਰ ਦੇ ਵਿੱਚ ਜਲ ਭਰਿਆ ਹੋਇਆ ਹੈ ਇੰਨੇ ਹਜ਼ੂਰ ਸਾਡੇ ਵਿੱਚ ਔਗਣ ਹਨ। ਜੇਤਾ ਸਮੁੰਦ ਅਸੀਂ ਖੱਤੇ ਬਹੁਤ ਕਮਾਵਦੇ ਅੰਤ ਨਾ ਪਾਰਾ ਵਾਰ। ਹਰ ਕਿਰਪਾ ਕਰਕੇ ਬਖਸ ਲਿਹੋ ਹਾਂ ਪਾਪੀ ਵੱਡ ਗੁਣੇਗਾਰ। ਹਜ਼ੂਰ ਵੱਡੇ ਗੁਣਾਗਾਰ ਹਾਂ, ਆਪ ਜੀਆਂ ਦੀ ਕਿਰਪਾ ਤੋਂ ਬਿਨਾਂ ਅਸੀਂ ਨਹੀਂ ਬਖਸ਼ੇ ਜਾ ਸਕਦੇ। ਵਿਸ਼ਰਾਮ ਦੇ ਕੇ ਅਕਾਲ ਪੁਰਖ ਵਾਹਿਗੁਰੂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ। ਮੁਗਦ ਲੋਭੀ ਫੁਨ ਮਹਾਰਾਜ ਜੀ ਪਤਿਤ ਹਾਂ। ਸਾਧ ਸੰਗਤ ਜੀ ਪਤਿਤ ਤੋਂ ਭਾਵ ਵੱਡਾ ਪਾਪੀ। ਜਿਸ ਤਰ੍ਹਾਂ ਸਾਧ ਸੰਗਤ ਜੀ ਹਿੰਦੂਆਂ ਵਾਸਤੇ ਗਾਂ ਖਾਣਾ ਪਾਪ ਹੈ, ਮੁਸਲਮਾਨਾਂ ਵਾਸਤੇ ਸੂਰ ਜਿਸ ਤਰ੍ਹਾਂ ਪਾਪ ਹੈ, ਗੁਰਸਿੱਖਾਂ ਦੇ ਵਿੱਚ ਹਜ਼ੂਰ ਨੇ ਬੱਜਰ ਕਰੈਤਾਂ ਬਖਸ਼ੀਆਂ ਹਨ, ਹੁੱਕਾ ਹਜਾਮਤ ਹਲਾਲੋ ਹਰਾਮ। ਇਹ ਸਾਧ ਸੰਗਤ ਜੀ ਪਤਿਤ ਭਾਵ ਇਹ ਜਿਸ ਤਰ੍ਹਾਂ ਹਜ਼ੂਰ ਨੇ ਬੱਜਰ ਕਰੈਤਾਂ ਦੱਸੀਆਂ ਹਨ, ਉੱਥੇ ਹੀ ਕੇਸਾਂ ਨੂੰ ਰੰਗ ਲਾਉਣਾ ਇਹ ਵੀ ਸਾਧ ਸੰਗਤ ਜੀ ਬੱਜਰ ਕਰੈਤ ਹੈ। ਇਸ ਤਰ੍ਹਾਂ ਮਹਾਂਪਤਿਤ ਹਾਂਜੀ ਇਸੇ ਤਰ੍ਹਾਂ ਹੀ ਕਰਤ ਪਾਪ ਅਬਹਾਰਾ ਮਹਾਂਪਤਿਤ ਮੁਗਦ। ਮਹਾਰਾਜ ਜੀ ਮੂਰਖ ਹਾਂ, ਕਿਉਂਕਿ ਮਹਾਰਾਜ ਜੀ ਸਾਨੂੰ ਆਪ ਜੀਆਂ ਦੇ ਸ਼ਬਦ ਦੀ ਸਮਝ ਨਹੀਂ ਆਉਂਦੀ, ਚੱਲਦੀ ਹੋਈ ਮਹਾਰਾਜ ਜੀ ਕਥਾ ਵੀ ਦਿਮਾਗ ਵਿੱਚ ਨਹੀਂ ਪੈਂਦੀ, ਪੁੱਠੇ ਹੀ ਦਿਮਾਗ ਚੱਲਦੇ ਨੇ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ। ਮਹਾਂਪਤਿਤ ਮੁਗਦ ਲੋਭੀ ਫੁਨ ਮਹਾਰਾਜ ਜੀ ਲੋਭੀ ਵੀ ਬਹੁਤ ਵੱਡੇ ਹਾਂ, ਕਿਉਂਕਿ ਹਜ਼ੂਰ ਕੋਈ ਵੀ ਕੰਮ ਆਪ ਜੋ ਕਹਿੰਦੇ ਹੋ ਲੋਭ ਤੋਂ ਬਿਨਾਂ ਤਾਂ ਹੁੰਦਾ ਹੀ ਨਹੀਂ ਸਾਡੇ ਤੋਂ। ਕਰਤ ਪਾਪ ਅਬਹਾਰਾ ਮਹਾਰਾਜ ਜੀ ਇੰਨੇ ਪਾਪ ਕਰ ਕਰਕੇ ਹੁਣ ਹਜ਼ੂਰ ਅਸੀਂ ਹਾਰ ਗਏ ਹਾਂ। ਪੈ ਸਰ ਬੇ ਕੋ ਬਿਸਰਤ ਨਾਹਨ ਪੈ ਮਰ ਬੇ ਕੋ ਬਿਸਰਤ ਨਾਹਨ। ਮਹਾਰਾਜ ਜੀ ਜੋ ਮਰਨ ਦਾ ਭੈ ਹੈ ਇਹ ਤਾਂ ਸਾਡੇ ਤਨ ਵਿੱਚੋਂ ਨਾਸ ਹੀ ਨਹੀਂ ਹੁੰਦਾ, ਚੱਲਦੇ ਹੋਏ ਰਸਤੇ ਵਿੱਚ ਵੀ ਮਹਾਰਾਜ ਜੀ ਡਰ ਵਿਆਪਿਆ ਰਹਿੰਦਾ ਹੈ ਜੇ ਮੇਰੀ ਇੱਥੇ ਹੀ ਮੌਤ ਹੋ ਗਈ ਪਿੱਛੋਂ ਮੇਰੇ ਪਰਿਵਾਰ ਦਾ ਕੀ ਹੋਵੇਗਾ। ਤਹਿ ਚਿੰਤਾ ਤਨ ਜਾਰਾ ਮਹਾਰਾਜ ਜੀ ਇਸ ਚਿੰਤਾ ਨੇ ਮੇਰੇ ਤਨ ਨੂੰ ਜਾਰ ਸਾੜ ਦਿੱਤਾ ਹੈ। ਜਾਰਾ ਤੋਂ ਭਾਵ ਹੁੰਦਾ ਹੈ ਸਾਧ ਸੰਗਤ ਜੀ ਜਿਸ ਤਰ੍ਹਾਂ ਜਾਰ ਭਾਵ ਕੀ ਰੋਗ। ਮਹਾਰਾਜ ਜੀ ਸਾਧ ਸੰਗਤ ਜੀ ਜੇ ਜ਼ਿਆਦੀ ਵੀ ਟੈਨਸ਼ਨ ਲਈਏ, ਅੱਜ ਕੱਲ੍ਹ ਸ਼ੂਗਰ ਆਦਿਕ ਰੋਗ ਬਾਹਲੇ ਹੋ ਰਹੇ ਹਨ, ਤੇ ਇਹ ਚਿੰਤਾ ਤਨ ਜਾਰਾ। ਮਹਾਰਾਜ ਜੀ ਬੁਢਾਪੇ ਤੋਂ ਪਹਿਲਾਂ ਹੀ ਕੇਸ ਚਿੱਟੇ ਆਉਣੇ ਹੀਰੇ ਆਉਣੇ ਸ਼ੁਰੂ ਹੋ ਜਾਂਦੇ ਹਨ। ਇਹਨਾਂ ਚਿੰਤਾਵਾਂ ਦੇ ਵਿੱਚ ਮੇਰਾ ਇਹ ਜੋ ਤਨ ਹੈ ਸਰੀਰ ਹੈ ਸੜ ਰਿਹਾ ਹੈ। ਕੀਏ ਉਪਾਵ ਮੁਕਤ ਕੇ ਕਾਰਨ ਮਹਾਰਾਜ ਜੀ ਮੁਕਤੀ ਲਈ ਮੈਂ ਕਈ ਤਰ੍ਹਾਂ ਦੇ ਕਈ ਕਾਰਨ ਭਾਵ ਕੀਤੇ ਹਨ। ਦਹ ਦਿਸ ਕੋ ਉਠਤਾਇਆ ਦਸਾਂ ਹੀ ਦਿਸ਼ਾਵਾਂ ਦੇ ਵਿੱਚ, ਚਾਰ ਤਾਂ ਸਾਧ ਸੰਗਤ ਜੀ ਉੱਤਰ ਦੱਖਣ ਪੂਬ ਤੇ ਪੱਛਮ ਤੇ ਚਾਰ ਉਪ ਦਿਸ਼ਾਵਾਂ ਜ਼ਮੀਨ ਤੇ ਆਸਮਾਨ। ਮਹਾਰਾਜ ਜੀ ਦਸਾਂ ਦਿਸ਼ਾ ਦੇ ਵਿੱਚ ਮਹਾਰਾਜ ਜੀ ਮੈਂ ਭਟਕਿਆ ਹਾਂ। ਘੱਟ ਹੀ ਪੀਤਰ ਬਸੈ ਨਿਰੰਜਨ ਘੱਟ ਹੀ ਪੀਤਰ ਬਸੈ ਨਿਰੰਜਨ। ਮਹਾਰਾਜ ਜੀ ਜੋ ਅਕਾਲ ਪੁਰਖ ਵਾਹਿਗੁਰੂ ਅੰਦਰ ਮੇਰੇ ਵਸ ਰਿਹਾ ਹੈ ਹਾਂਜੀ ਤਾਂ ਕੋ ਮਰਮ ਨਾ ਪਾਇਆ ਮਹਾਰਾਜ ਜੀ ਉਸ ਦਾ ਮਰਮ ਭਾਵ ਉਸ ਨੂੰ ਤਾਂ ਮੈਂ ਜਾਣਿਆ ਹੀ ਨਹੀਂ। ਨਾਹਿਨ ਗੁਣ ਨਾਹਿਨ ਕੁਛ ਜਪ ਤਪ ਮਹਾਰਾਜ ਜੀ ਨਾ ਹੀ ਮੇਰੇ ਵਿੱਚ ਕੋਈ ਗੁਣ ਹੈ, ਕਿਉਂਕਿ ਆਪ ਕਹਿੰਦੇ ਹੋ ਬਿਨ ਗੁਣ ਕੀਤੇ ਭਗਤ ਨਾ ਹੋਏ। ਮਹਾਰਾਜ ਜੀ ਕੋਈ ਗੁਣ ਵੀ ਨਹੀਂ ਹੈਗਾ ਜਿਸ ਕਰਕੇ ਆਪ ਜੀਆਂ ਦੀ ਪ੍ਰਾਪਤੀ ਹੋ ਜਾਏ, ਨਾ ਹੀ ਕੁਛ ਜਪ ਤਪ। ਜਪ ਤਪ ਤਾਂ ਹਜ਼ੂਰ ਸੁਪਨੇ ਵਿੱਚ ਵੀ ਨਹੀਂ ਆਉਂਦਾ ਕਦੇ ਕਿ ਮੈਂ ਕਦੇ ਜਪ ਕਰਿਆ ਕਰਾਂਗਾ, ਮੈਂ ਕਦੇ ਅੰਮ੍ਰਿਤ ਵੇਲੇ ਉੱਠਿਆ ਕਰਾਂਗਾ। ਕੌਣ ਕਰਮ ਅਬ ਕੀਜੈ ਮਹਾਰਾਜ ਜੀ ਕਿਰਪਾ ਕਰੋ ਸਾਡੇ ਤੇ। ਮਹਾਰਾਜ ਜੀ ਗਰੀਬਾਂ ਤੇ ਕਿਰਪਾ ਕਰੋ, ਕਿਹੜੇ ਕਰਮ ਕਰਨਾ ਕਰੀਏ। ਨਾਨਕ ਹਾਰ ਭਰਿਓ ਸਰਨਾਗਤ ਮਹਾਰਾਜ ਜੀ ਮੈਂ ਹੁਣ ਹਾਰ ਗਿਆ ਹਾਂ, ਥੱਕ ਗਿਆ ਹਾਂ ਮਹਾਰਾਜ ਜੀ,
ਹੁਣ ਹਾਰ ਕੇ ਆਪ ਜੀਆਂ ਦੀ ਸ਼ਰਨ ਵਿੱਚ ਆ ਗਿਆ ਹਾਂ। ਅਭੈ ਦਾਨ ਪ੍ਰਭ ਦੀਜੈ, ਅਭੈ ਦਾਨ ਪ੍ਰਭ ਦੀਜੈ। ਮਹਾਰਾਜ ਜੀ ਇਹ ਜੋ ਡਰ ਤੋਂ ਰਹਿਤ ਸਾਨੂੰ ਕਰ ਦੇਵੋ। ਸਾਧ ਸੰਗਤ ਜੀ ਜੋ ਹਜੂਰ ਦੇ ਪਾਸ ਐਸੇ ਆ ਕੇ ਅਰਦਾਸ ਕਰਦਾ ਹੈ, ਸ਼ਰਨ ਨਾਥ ਤੋਰੀ ਸ਼ਰਨ ਜੋਗ ਸ਼ਰਨ, ਪ੍ਰਭੂ ਦਰਸ ਪਾਏ ਮਿਟੈ ਜਨਮ ਮਰਨ, ਭਾਵ ਅਰਦਾਸ ਕਰਿਆ ਕਰੀਏ ਹਜੂਰ ਅੱਗੇ ਮਹਾਰਾਜ ਜੀ ਆਪ ਸ਼ਰਨ ਦੇਣ ਦੇ ਸਮਰੱਥ ਹੋ। ਇਹ ਜਾਣ ਕੇ ਅਸੀਂ ਆਪ ਜੀਆਂ ਦੀ ਸ਼ਰਨ ਵਿੱਚ ਆ ਗਏ ਹਾਂ, ਕਿਉਂਕਿ ਮਹਾਰਾਜ ਜੀ ਆਪ ਜੀਆਂ ਦੇ ਦਰਸ਼ਨ ਕਰਨ ਮਾਤਰ ਸੇ ਹੀ ਸ਼ਰਨ ਨਾਥ ਤੋਰੀ ਸ਼ਰਨ ਜੋਗ ਸ਼ਰਨ, ਪ੍ਰਭੂ ਦਰਸ ਪਾਏ ਮਿਟੈ ਜਨਮ ਮਰਨ, ਜਨਮ ਮਰਨ ਮਿਟ ਜਾਂਦੇ ਹਨ, ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ। ਹਜੂਰ ਦੇ ਦਰਸ਼ਨ ਪਰਸਨ ਮਾਤਰੇ ਸੇ ਹੀ ਜਨਮਾਂ ਜੋ ਭਾਵ ਮਰਨ ਦੇ ਜੋ ਦੁੱਖ ਹੈ ਉਹ ਟੁੱਟ ਜਾਂਦਾ ਹੈ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਅਗਨ ਹਰਿਓ। ਐਸੇ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਫਰਮਾਉਂਦੇ ਹਨ, ਜਿਸ ਸਮੇਂ ਸਾਡੇ ਸੀਸ ਤੇ ਹੱਥ ਧਰਿਆ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ, ਗੁਰੂ ਜੀ ਨੇ ਕਿਰਪਾ ਕੀਤੀ, ਹਰ ਨਾਮ ਦਿਓ, ਹਰੀ ਕਾਲ ਪੁਰਖ ਵਾਹਿਗੁਰੂ ਦਾ ਸਾਨੂੰ ਨਾਮ ਬਖਸ਼ਿਆ, ਜਿਸ ਦੇਖ ਚਰਨ ਅਗਨ ਹਰਿਓ। ਜਿਨ੍ਹਾਂ ਸਤਿਗੁਰਾਂ ਦੇ ਚਰਨ ਪਰਸਨ ਮਾਤਰ ਸੇ ਹੀ ਵੱਡੇ ਵੱਡੇ ਅਗ ਪਾਪ ਨਾਸ ਹੋ ਜਾਂਦੇ ਹਨ, ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਹਨ। ਸੋ ਨਾਮ ਸੁਣੈ ਸੁਤ ਭਾਨ ਡਰਿਓ, ਭਨ ਦਾਸ ਸੁਆਸ ਜਗਤਰ ਗੁਰੂ ਕੀ ਪਾਰਸ ਭੇਟ ਪਰਸ ਕਰਿਓ। ਕਿ ਐਸੇ ਸਤਿਗੁਰਾਂ ਦਾ ਨਾਮ ਸੁਣਦਿਆਂ ਹੀ ਜਮ ਰਾਜ ਸੁਤ ਭਾਨ ਜੋ ਸੂਰਜ ਦਾ ਪੁੱਤਰ ਮੰਨਿਆ ਜਾਂਦਾ ਹੈ ਥੜ ਥੜ ਕੰਬਦਾ ਹੈ। ਮਹਾਰਾਜ ਜੀ ਕਿਰਪਾ ਕਰਨ, ਹਜੂਰ ਦਾ ਉਪਦੇਸ਼ ਸਾਡੇ ਹਿਰਦੇ ਵਿੱਚ ਵਸੇ। ਜਿਸ ਤਰ੍ਹਾਂ ਹਜੂਰ ਦੇ ਦੋ ਸ਼ਬਦ ਜੈਤ ਸ੍ਰੀ ਰਾਗ ਵਿੱਚ ਮਹਾਰਾਜ ਜੀਆਂ ਨੇ ਕਿਰਪਾ ਦੇ ਸਦਕਾ ਕਰਵਾਏ ਹਨ, ਹਜੂਰ ਅੱਗੇ ਅਰਦਾਸ ਕਰਿਆ ਕਰੀਏ। ਨਹਿ ਸਮਰਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਮਹਾਰਾਜ ਜੀ ਨਾ ਹੀ ਸਾਡੇ ਵਿੱਚ ਸਮਰੱਥਾ ਹੈ, ਨਾ ਹੀ ਮਹਾਰਾਜ ਜੀ ਆਪ ਜੀਆਂ ਦੀ ਸੇਵਾ ਹੁੰਦੀ ਹੈ, ਨਾ ਹੀ ਹਜੂਰ ਆਪ ਜੀਆਂ ਦਾ ਪ੍ਰੇਮ ਸਾਡੇ ਆਪਣੇ ਜ਼ੋਰ ਨਾਲ ਮਹਾਰਾਜ ਜੀ ਪ੍ਰਗਟ ਹੋ ਸਕਦਾ ਹੈ। ਤੈ ਪ੍ਰਸਾਦ ਸਿਮਰਤੇ ਨਾਮ। ਮਹਾਰਾਜ ਜੀ ਆਪ ਜੀਆਂ ਦੀ ਕਿਰਪਾ ਦੇ ਸਦਕਾ ਆਪ ਜੀਆਂ ਦਾ ਨਾਮ ਜਪਦੇ ਹਾਂ। ਕਿਰਪਾਲ ਹਰ ਹਰ ਗੁਰੰਗ। ਮਹਾਰਾਜ ਜੀ ਆਪ ਕਿਰਪਾ ਕਰੋ। ਦੋ ਪੰਕਤੀਆਂ ਪੜ੍ਹ ਕੇ ਸਾਧ ਸੰਗਤ ਜੀ ਸਮਾਪਤੀ ਹੈ ਜੀ। ਨਾਹਿਨ ਗੁਣ ਨਾਹਿਨ ਕੁਛ ਜਪ ਤਪ ਕੌਣ ਕਰਮ ਅਬ ਕੀਜੈ, ਨਾਨਕ ਹਾਰ ਪਰਿਓ ਸਰਨਾਗਤ ਅਪੈ ਦਾਨ ਪ੍ਰਭ ਦੀਜੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸਤਿਗੁਰੂ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਸਾਜੀ ਨਿਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਗੁਰਦੇਵ ਪਾਤਸ਼ਾਹ ਜੀਆਂ ਦੀ ਅਪਾਰ ਬਖਸ਼ਿਸ਼ ਦਾ ਸਦਕਾ ਆਪ ਜੀ ਅੰਮ੍ਰਿਤਮਈ ਗੁਰਬਾਣੀ